सारयां नूं प्यार भरी सत श्री अकाल। करदे हां वीडियो दी शुरुआत फिर ते अज नवावांगे गावां ते पहलां दिखाउने आं फुहारे ते फुहारे जिहड़े लगे हुए आ इहनूं 8-9 साल हो गया लग्गिआ नूं पर इह इस टाइम फेल आ इहनूं आपां कह सकदे हां। ते अजकल काफ़ी ट्रेंड चल रहा वा इह फुहारियां दा पर आपां 8-9 साल पहलां लाए सी इह ते उदों दे चली जांदे आ पर 2 साल हो गए मैनूं वी बदली करदे नूं मैं कीते नहीं गे ते उह बनावांगे वीडियो फेर के ते उत्ते ते फुहारे दिखा दिंदे जिहड़े अपने पुराने सिस्टम वाले चलदे आ पर अजकल इहनां दा पूरा ट्रेंड आ इही ला रहे आ। ते आपां नवाउणी अज गावां ते गावां बन्न दिंदे आ ते गावां बन्न के फुहारे चला देने आ उहदे नाल अपनियां गावां गिल्लियां हो जाणियां ते अद्धे क घंटे बाद फिर नवावांगे आ के ते केरां बन्न के जा वड़ना उधर ते फिर आउंदे आ दुबारा। ये लगे हुए आ फुहारे अपने ते ते वीडियो बनावांगे वी इहनां दा की नुकसान आ ते अज आपां नवाउणियां गावां प्रैशर नाल ते उह दिखाउणियां फिर किवें नवाईआं ते बांधदे आ पहलां फिर आ जाओ। गावां बैठियां पूरियां ते हुण इन्हां नूं फुहारियां ते करदे आ इधर थल्ले ठंडे 'च। गावां बन्नियां गईयां ते पखे छड्ड दिंदे आ ते नाल चलावांगे फुहारे ते फुहारियां ते अपने आटो कट लग्गिया होया वा ते 1-1.5 मिंट चलने आ इह उदों बाद हो जाणे बंद ते पखियां ने चली जाणा ते पखियां ते वी आटो कट लाउणा आपां वी जदों आपां फुहारे चलाउणे आ उदों पखे बंद होणे चाहीदे आ उत्ते वीडियो बनावांगे स्पैशल आपां फेर। देख सकते हैं फोगर अपने चल पे इस टाइम तो नीवे लाए हुए अपने थोड़े जे तो हम इन्होंने गावं गिलिया कर देनिया पूरी तो अद्धे क घंटे बाद फिर आके इनू नवावे तो इन्हें रेजा जहा फलना थोड़ा थोड़ा तो चलते हैं। फिर आ गए सी पशु वाले तो चलाने इंजन फिर पहला कर दिया स्टार्ट तो अपना रिपेयर किया कल पैप जेडे आगे करैक हुए थे तो इतने जोड़ लाते थे तो करते हैं चालू फिर फुहारे हम कर देंगे बंद। आ गया अपना इंजन का पानी, इंजन को पानी टूटी तो ला दी है सीधा। प्रेशर काफी है पर ये तो सही नहीं चल रहा है अपना जिहड़ा कंप्रेसर आ पानी वाला पंप आ जिहड़ा इंजन दे पता नहीं की चक्कर आ इहदा क्योंकि इंजन तेज चलता थोड़ा जिहा जे आपां इंजन नूं स्लो करके चक्कर बनाउने आ तां इंजन फिर गर्म होण लग जांदा लोड खिंचदा नहीं इहदा प्रेशर दा अपने दा पानी वाले दा जिहड़ा पंप आ ते इहनूं नहीं तां फिर मोटर ते फिट करदे आ इह प्रॉब्लम दिंदा वा पैप झटके मार ला दिंदा छेती उही खराब हो जांदा पंप ते बाकी करता सी चालू अज ते हजे भी मैनू इहदा प्रेशर थोड़ा जिहा घट लगदा पहला नालों ते देखदे आ फिर इहनू अज चलाया पहले दिन काफ़ी टाइम बाद ते सियाळां दा बंद ही सीगा ते देखदे आ भी किवें चलदा कम ते नहीं तां फिर मोटर ते फिट करांगे इहनू ते मोटर ते मैं फिट नहीं करदा सी इहनू वैसे ही मैं कहा भी करंट करूंट दा फिर चक्कर रहिंदा क्योंकि पानी दा चक्कर हुंदा इहदे विच सारा पैप पूप लीक हो जावे मोटर दे कोलों ते फिर डर हुंदा उहदा करंट दा
ਤੇ ਤਾਂ ਕਰਕੇ ਇੰਜਣ ਤੇ ਲਾਇਆ ਹੋਇਆ ਸੀ ਆਪਣਾ। ਤੇਲ ਨਹੀਂ ਵਾਲਾ ਖਾਂਦਾ ਇੰਜਣ ਵੈਸੇ ਇਹ, ਪਰ ਲੋਡ ਚੱਕਦਾ ਨਹੀਂ ਜਿੰਨਾ ਕੁ ਆਪਾਂ ਨੂੰ ਪ੍ਰੈਸ਼ਰ ਚਾਹੀਦਾ ਹੁੰਦਾ ਵਾ। ਉੱਥੇ ਜਾ ਕੇ ਇੰਜਣ ਲੋਡ ਲੈਂਦਾ ਵਾ, ਗਰਮ ਹੋਣ ਲੱਗ ਜਾਂਦਾ ਕਹਿਣ ਦਾ ਮਤਲਬ। ਅਤੇ ਪ੍ਰੈਸ਼ਰ ਵੈਸੇ ਕਾਫੀ ਆ ਉੱਦਾਂ। ਗਾਵਾਂ ਅੱਜ ਆਪਾਂ ਸਿਆਲਾਂ ਤੋਂ ਬਾਅਦ ਜਾਣੀ ਪਹਿਲੇ ਦਿਨ ਨਵਾਉਣ ਲੱਗੇ ਹਾਂ ਗਰਮੀਆਂ 'ਚ, ਅਤੇ ਦੋ ਤਿੰਨ ਦਿਨ ਲਗਾਤਾਰ ਨਵਾਤੀਆਂ ਇਹਦੇ ਨਾਲ, ਅਤੇ ਬਿਲਕੁਲ ਸਾਫ਼ ਹੋ ਜਾਣੀਆਂ ਗਾਵਾਂ। ਅਤੇ ਫਿਰ ਵੀ ਦੇਖ ਸਕਦੇ ਹਾਂ ਅੱਜ ਵੀ ਕਾਫੀ ਲਹਿ ਰਿਹਾ ਵਾ ਗੋਹਾ, ਜੇ ਆਪਾਂ ਬੁਰਸ਼ ਮਾਰਦੇ ਹਾਂ ਜਾਂ ਖਰਖਰਾ ਮਾਰਦੇ ਹਾਂ ਉਹਦੇ ਨਾਲ ਟਾਈਮ ਬਹੁਤ ਲੱਗਦਾ। ਬਾਕੀ ਉਹ ਕਈ ਵਾਰੀ ਲੱਗ ਵੀ ਜਾਂਦਾ ਜਿਹੜਾ ਖਰਖਰਾ ਹੁੰਦਾ, ਤਿੱਖਾ ਹੁੰਦਾ ਥੋੜ੍ਹਾ ਜਿਹਾ ਲੋਹੇ ਦੇ ਕਾਰਨ, ਪੱਤੀ ਦਾ ਬਣਿਆ ਕਰਕੇ, ਅਤੇ ਉਹ ਫਿਰ ਖੁੱਭ ਵੀ ਜਾਂਦਾ ਕਿਤੇ ਚਮੜੀ 'ਚ, ਅਤੇ ਆਪਾਂ ਨੂੰ ਹੁੰਦੀ ਆ ਕਾਲ ਥੋੜ੍ਹੀ ਜਿਹੀ ਵੀ ਇਹਨੂੰ ਗੋਹਾ ਲਾਹ ਦਈਏ, ਅਤੇ ਤਾਂ ਕਰਕੇ ਫਿਰ ਚੱਕਰ ਪੈ ਜਾਂਦਾ ਵੀ ਉਹਦੇ ਨਾਲ ਉਹ ਇਹ ਠੀਕ ਆ ਪ੍ਰੈਸ਼ਰ ਵਾਲਾ। ਅਤੇ ਦੋ ਕੁ ਦਿਨਾਂ 'ਚ ਇਹਨੇ ਬਸ ਗਿੱਲਾ ਜਾ ਕੇ ਲੈ ਜਾਣਾ ਗੋਹੇ ਨੇ ਸਾਰਾ। ਅਤੇ ਅੱਧੀਆਂ ਗਾਵਾਂ ਸਾਫ਼ ਹੀ ਆ, ਦੇਖ ਸਕਦੇ ਹਾਂ ਜਰਸੀ ਨੂੰ ਕੋਈ ਮਤਲਬ ਨਹੀਂ ਗਾ, ਵੀ ਆਪਾਂ ਇਹ ਵੀ ਨਾਲ ਹੀ ਨਵਾਈ ਹੋਈ ਆ ਇਹਨਾਂ ਦੇ ਸਿਆਲਾਂ ਤੋਂ ਪਹਿਲਾਂ ਦੀ। ਇੱਕ ਗੱਲ ਦਾ ਪੂਰਾ ਖਿਆਲ ਰੱਖਣਾ ਵਾ, ਜਦੋਂ ਪਸ਼ੂ ਨਵਾਉਂਦੇ ਆ ਜਿਹੜਾ ਪਾਣੀ ਆ ਉਹਦੇ ਵਿੱਚ ਨਹੀਂ ਪੈਣਾ ਚਾਹੀਦਾ, ਖੋਲੀ ਦੇ ਵਿੱਚ ਜਿਹੜੇ ਪੱਠੇ ਆ ਉਹ ਗਿੱਲੇ ਨਹੀਂ ਹੋਣੇ ਚਾਹੀਦੇ ਆਪਣੇ, ਅਤੇ ਨਹੀਂ ਤਾਂ ਆਪਣਾ ਨੁਕਸਾਨ ਹੋਊਗਾ, ਨਵਾਉਣ ਦੇ ਨਾਲ ਨਾਲ ਇੱਕ ਵੱਡਾ ਨੁਕਸਾਨ ਹੋਊਗਾ, ਸਿੱਧਾ ਸਣਾ ਦੇ ਇਫੈਕਟ ਪੈਣਾ ਉਹ। ਗਾਵਾਂ ਪਹਿਲਾਂ ਆਪਾਂ ਗਿੱਲੀਆਂ ਕਰ ਰਹੀਆਂ ਵਾ, ਉੱਧਰੋਂ ਫਿਰ ਨਵਾਉਂਦੇ ਆਉਣਾ, ਅਤੇ ਇੱਕੋ ਦਿਨ ਹੀ ਨਹੀਂ ਜ਼ੋਰ ਲਾਉਣਾ ਵੀ ਆਪਾਂ ਸਾਰਾ ਗੋਹਾ ਪੱਟਣਾ, ਦੋ ਕੁ ਦਿਨਾਂ 'ਚ ਇਹਨਾਂ ਨੇ ਆਟੋਮੈਟਿਕੀ ਗੋਹੇ ਨੇ ਲੈ ਜਾਣਾ ਗਿੱਲਾ ਹੋ ਕੇ। ਪ੍ਰੈਸ਼ਰ ਨਾਲ ਨਵਾਉਣ ਦੇ ਫਾਇਦੇ, ਇੱਕ ਤਾਂ ਇਹਦੇ ਨਾਲ ਟਾਈਮ ਬਹੁਤ ਘੱਟ ਲੱਗਦਾ, ਅਤੇ ਗੋਹਾ ਪੱਟਿਆ ਜਾਂਦਾ ਪ੍ਰੈਸ਼ਰ ਨਾਲ ਹੀ, ਅਤੇ ਬਾਹਲਾ ਹੱਥ ਪੱਲਾ ਮਾਰਨ ਦੀ ਲੋੜ ਨਹੀਂ ਪੈਂਦੀ। ਅਤੇ ਪ੍ਰੈਸ਼ਰ ਦੇਖ ਸਕਦੇ ਹਾਂ ਜਿਹੜਾ ਮੇਰਾ ਮੂਹਰੇ ਜਿੱਥੋਂ ਪਾਣੀ ਨਿਕਲਦਾ ਵਾ, ਅਤੇ ਉੱਥੇ ਉਂਗਲ ਲਾਈ ਹੋਈ ਆ, ਪਾਣੀ ਸਿੱਧਾ ਨਹੀਂ ਮਾਰਨਾ ਇਹਦੇ ਉੱਤੇ ਆਪਣੇ ਗਾਵਾਂ ਦੇ। ਅਤੇ ਜਿੱਥੇ ਜ਼ਿਆਦਾ ਗੋਹਾ ਪੱਟਾਂ 'ਤੇ ਆਪਾਂ ਮਾਰ ਸਕਦੇ ਹਾਂ, ਜਿੱਦਾਂ ਹੁਣ ਲੇਵੇ 'ਤੇ ਵੱਜ ਰਿਹਾ ਪਾਣੀ, ਬਿਲਕੁਲ ਇਹਨੂੰ ਪਾਣੀ ਨੂੰ ਪਾੜ ਕੇ ਲਾਉਣਾ, ਮਤਲਬ ਜੇ ਸਿੱਧਾ ਮਾਰਾਂਗੇ ਤਾਂ ਤਕਲੀਫ਼ ਮੰਨਣਗੇ ਪਸ਼ੂ। ਅਤੇ ਇਸ ਕਰਕੇ ਜਿਹੜਾ ਇਹ ਦੂਜਾ ਫਾਇਦਾ ਇਹਦਾ ਵੀ ਇਹਦੇ ਨਾਲ ਫਰਸ਼ ਫੁਰਸ਼ ਆਪਾਂ ਜਾਂ ਕੰਧਾਂ 'ਤੇ ਪੂਰੇ ਪ੍ਰੈਸ਼ਰ ਨਾਲ ਗੋਹਾ ਲਾਹ ਸਕਦੇ ਹਾਂ, ਆਸੇ ਪਾਸੇ ਕਿਤੇ ਗੋਹਾ ਲੱਗਿਆ ਨਹੀਂ ਹੋਣਾ ਚਾਹੀਦਾ ਪਸ਼ੂਆਂ ਦੇ ਵਿੱਚ। ਜਦੋਂ ਗੋਹਾ ਲੱਗਦਾ ਕੰਧਾਂ 'ਤੇ ਜਾਂ ਥੱਲੇ ਫਰਸ਼ 'ਤੇ ਖੋਂਡੀਆਂ ਦੇ ਖੂੰਜਿਆਂ 'ਚ ਥੱਲੇ ਪੈਰਾਂ 'ਚ, ਅਤੇ ਉਦੋਂ ਫਿਰ ਚਿੱਚੜਾਂ ਦੇ ਚਾਂਸ ਬਣਦੇ ਆ। ਅਤੇ ਇਹੀ ਜ਼ਿਆਦਾ ਕਾਰਨ ਆ ਵੀ ਜਦੋਂ ਸਿੱਲਾਪਣ ਆਉਂਦਾ, ਕਿਉਂਕਿ ਹੁਣ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਆਪਣੇ ਫੁਆਰਿਆਂ ਦਾ ਚੱਲ ਰਿਹਾ, ਜਿਹੜੇ ਫੋਗਰ ਲੱਗ ਰਹੇ ਆ, ਅਤੇ ਇਹਦੇ ਨਾਲ ਹੋਰ ਸਿੱਲਾ ਹੋ ਜਾਂਦਾ ਜਿੰਨਾ ਵੀ ਅੰਦਰਲਾ ਸਿਸਟਮ ਹੁੰਦਾ ਵਾ ਜਿੱਥੇ ਪਸ਼ੂ ਬੰਨਦੇ ਹਾਂ ਆਪਾਂ, ਅਤੇ ਉਹਦੇ 'ਚ ਚਿੱਚੜਾਂ ਦੇ ਜ਼ਿਆਦਾ ਆਂਡੇ ਦੇਣ ਦੇ ਚਾਂਸ ਹੁੰਦੇ ਆ। ਅਤੇ ਚਿੱਚੜ ਆ ਜਿਹੜੇ ਸੁੱਕੀ ਜਗ੍ਹਾ 'ਤੇ ਬਿਲਕੁਲ ਨਹੀਂ ਰਹਿੰਦੇ, ਅਤੇ ਉਹਨਾਂ ਨੇ ਸਿੱਲੀ ਜਗ੍ਹਾ 'ਤੇ ਰਹਿਣਾ ਵਾ ਜਿੱਥੇ ਥੋੜ੍ਹੀ ਜਿਹੀ ਸੈੱਲ ਰਹਿੰਦੀ ਆ ਵੀ ਸੁੱਕਦੀ ਨਹੀਂ ਜਗ੍ਹਾ ਜਿਹੜੀ, ਅਤੇ ਉੱਥੇ ਆਂਡੇ ਦਿੰਦੇ ਆ, ਅਤੇ ਉੱਥੋਂ ਫਿਰ ਇਹ ਪਸ਼ੂਆਂ 'ਤੇ ਚੜ੍ਹ ਜਾਂਦੇ ਆ। ਅਤੇ ਇਹੀ ਕਾਰਨ ਹੁੰਦਾ ਆਪਣਾ ਬਰੀਕੀਆਂ 'ਚ ਜਦੋਂ ਆਪਾਂ ਦੇਖਦੇ ਹਾਂ, ਅਤੇ ਉਦੋਂ ਫਿਰ ਚਿੱਚੜਾਂ ਦੇ ਜਦੋਂ ਆਪਾਂ ਮਗਰ ਪੈਂਦੇ ਹਾਂ ਤਾਂ ਉਹਦਾ ਕਾਰਨ ਹੀ ਲੱਭਦਾ ਆਪਾਂ ਨੂੰ ਵੀ ਕੀ ਚੱਕਰ ਆ। ਅਤੇ ਜ਼ਿਆਦਾਤਰ ਇਹ ਸਫਾਈ ਪੱਖੋਂ ਹੀ ਹੁੰਦਾ ਉਹਦਾ ਕਾਰਨ, ਜਿਹੜਾ ਆਪਣੇ ਵੀ ਜਿਹੜੇ ਵੱਧਦੇ ਜਾਂਦੇ ਆ ਗਾਹਾਂ ਦੀ ਗਾਹਾਂ, ਵੀ ਕਈਆਂ ਦਾ ਇਹੀ ਹੁੰਦਾ ਵੀ ਟੀਕੇ ਲਾ ਦੇ ਕੇ ਨਾ 20 ਦਿਨ ਮਹੀਨਾ ਲੰਘਦਾ, ਉਦੋਂ ਬਾਅਦ ਫਿਰ ਚਿੱਚੜ ਲੱਗ ਜਾਂਦੇ ਆ, ਕਿਉਂਕਿ ਜਿਹੜੇ ਛੋਟੇ ਹੁੰਦੇ ਆ ਉਹ ਆਪਾਂ ਨੂੰ ਪਤਾ ਨਹੀਂ ਲੱਗਦਾ, ਆਂਡਿਆਂ ਤੋਂ ਫਿਰ ਤਿਆਰ ਹੋ ਜਾਂਦੇ ਆ ਗਾਹਾਂ ਦੀ ਗਾਂ। ਅਤੇ ਇਹੀ ਕਾਰਨ ਜ਼ਿਆਦਾ ਵਾ ਵੀ ਸਫਾਈ ਵੱਲ ਧਿਆਨ ਦੇਣਾ ਵਾ ਪੂਰਾ, ਗੋਹਾ ਲੱਗਿਆ ਨਹੀਂ ਹੋਣਾ ਚਾਹੀਦਾ ਆਸੇ ਪਾਸੇ ਖੋਂਡੀਆਂ ਨੂੰ ਕੰਧਾਂ ਨੂੰ। ਅਤੇ ਦੇਖ ਸਕਦੇ ਹਾਂ ਪ੍ਰੈਸ਼ਰ ਦਾ ਕਮਾਲ ਆ ਜਿਹੜਾ, ਅਤੇ ਪੂਰਾ ਵਧੀਆ ਵਾ। ਅਤੇ ਆਪਣੇ ਕਈ ਸਾਲਾਂ ਤੋਂ ਲਾਇਆ ਹੋਇਆ ਇਹ, ਕਿਉਂਕਿ ਬਾਕੀ ਦਾ ਜਿਵੇਂ ਆਪਾਂ ਬਾਕੀ ਨਾਲੇ ਆਪਾਂ ਜਿਹੜੀਆਂ ਗੱਡੀਆਂ ਧੋਣੀਆਂ ਜਾਂ ਟਰੈਕਟਰ, ਹੁਣ ਕੱਦੂ ਨੂੰ ਲੋੜ ਆ ਆਪਾਂ ਉਦੋਂ ਲਿਬੜ ਜਾਂਦਾ ਵਾ, ਅਤੇ ਉਦੋਂ ਧੋ ਲਈਦਾ ਘਰੇ, ਕੋਈ ਟਰਾਲੀ 'ਤੇ ਪਾਣੀ ਮਾਰਨਾ ਤਵੀਆਂ 'ਤੇ ਜਾਂ ਹਾਲ ਆਪਾਂ ਕਈ ਵਾਰੀ ਘੋਲ ਕਰ ਜਾਂਦੇ ਹਾਂ ਜਿਹੜੇ ਖੇਤੀ ਵਾਲੇ ਸੰਦ ਧੋਣ ਵਜੋਂ ਜਾਂ ਮਸ਼ੀਨਾਂ ਧੋਣੀਆਂ ਹੁੰਦੀਆਂ। ਅਤੇ ਤਾਂ ਕਰਕੇ ਇਹ ਜ਼ਰੂਰੀ ਆ ਆਪਣੇ ਘਰ 'ਚ, ਜਿੱਦਾਂ ਦਾ ਆਪਣਾ ਕੰਮ ਹੈਗਾ ਉਸ ਹਿਸਾਬ ਨਾਲ ਇਹ ਜ਼ਰੂਰੀ ਆ, ਆਪਾਂ ਨੂੰ ਲੋੜ ਆ ਇਹਦੀ। ਅਤੇ ਬਾਕੀ ਟਾਈਮ ਦੀ ਬੱਚਤ ਆ, ਅਤੇ ਪਾਣੀ ਘੱਟ ਲੱਗਦਾ ਵਾ, ਅਤੇ ਇਹੀ ਕਾਰਨ ਆ ਇਹਦੇ ਨਾਲ ਨਵਾਉਣ ਦਾ। ਗਾਵਾਂ ਨੂੰ ਆਪਾਂ ਨੂੰ ਯਾਨੀ ਤਕਰੀਬਨ ਮੈਨੂੰ ਲੱਗਦਾ ਵੀ 12-13 ਸਾਲ ਦੇ ਨਵਾਉਂਦੇ ਹਾਂ ਆਪਾਂ ਇਹਦੇ ਨਾਲ ਪ੍ਰੈਸ਼ਰ ਨਾਲ, ਅਤੇ ਪੂਰਾ ਫਾਇਦਾ ਇਹਦਾ ਲੈ ਰਹੇ ਹਾਂ। ਜਦੋਂ ਜਾਨਵਰ 'ਤੇ ਪਾਣੀ ਪੈਣ ਲੱਗ ਜਾਂਦਾ ਜਾਂ ਤੁਸੀਂ ਫੁਆਰੇ ਚਲਾ 'ਤੇ, ਅਤੇ ਆਪਣੇ ਪਸ਼ੂਆਂ ਨੇ ਉਦੋਂ ਹੀ ਅਗਾਲੀ ਕਰਨ ਲੱਗ ਜਾਣਾ ਜਾਂ ਪੱਠੇ ਖਾਣ ਲੱਗ ਜਾਣਗੇ। ਜੇ ਆਪਾਂ ਫੁਆਰੇ ਨਹੀਂ ਚਲਾਉਂਦੇ ਜਾਂ ਨਹੀਂ ਨਵਾਉਂਦੇ ਜ਼ਿਆਦਾ ਗਰਮੀ 'ਚ, ਅਤੇ ਗਾਵਾਂ ਨੇ ਪਿੱਛੇ ਹੋ ਕੇ ਖੜ੍ਹ ਜਾਣਾ ਜਾਂ ਬਹਿ ਜਾਣਾ, ਅਤੇ ਨਾ ਤਾਂ ਅਗਾਲੀ ਕਰਨਗੀਆਂ ਇਹ, ਨਾ ਹੀ ਪੱਠੇ ਖਾਣਗੀਆਂ। ਅਤੇ ਪੱਠੇ ਖਵਾਉਣ ਦਾ ਇਹੀ ਤਰੀਕਾ, ਇਹਨਾਂ ਨੂੰ ਜਦੋਂ ਜ਼ਿਆਦਾ ਨਵਾ ਦਿਓ ਜਾਂ ਇਹਨਾਂ ਦੇ ਉੱਪਰ ਫੁਆਰਿਆਂ ਦਾ ਪਾਣੀ ਪੈਣਾ ਚਾਹੀਦਾ। ਅਤੇ ਫੁਆਰੇ ਜਿਹੜੇ ਆਪਣੇ ਲੱਗੇ ਹੋਏ ਆ ਇਹ ਮੇਰੇ ਹਿਸਾਬ ਨਾਲ ਫੇਲ ਆ ਇਹ,
ਅਤੇ ਕਾਫੀ ਟ੍ਰੈਂਡ ਚੱਲ ਰਿਹਾ ਇਹਨਾਂ ਦਾ ਅਤੇ ਉਹ ਦਿਖਾ ਬਣਾਵਾਂਗੇ ਵੀਡੀਓ ਹੁਣ ਨਵੀਂ ਫਿਰ ਉਹ 'ਤੇ ਫੁਆਰਿਆਂ 'ਤੇ ਵੀ ਕਿਹੜੇ ਫੁਆਰੇ ਲਾਉਣੇ ਆ ਆਪਾਂ ਅਤੇ ਦੇਖ ਸਕਦੇ ਹਾਂ ਗਾਵਾਂ ਗਾਲੀ ਕਰ ਰਹੀਆਂ ਨਾਲ ਦੀ ਨਾਲ ਅਤੇ ਇੱਧਰਲੇ ਪਾਸੇ ਗਾਂ ਬਹਿੰਦੀ ਆ ਜਿਵੇਂ ਇੱਧਰਲੇ ਪਾਸੇ ਜ਼ਿਆਦਾ ਲਿਬੜੀ ਹੋਈ ਆ ਕਈ ਗਾਵਾਂ ਜ਼ਿਆਦਾ ਲਿਬੜਦੀਆਂ ਕਈ ਗਾਵਾਂ ਲਿਬੜਦੀਆਂ ਹੁਣ ਜਿਹੜੀ ਇੱਧਰਲੇ ਪਾਸੇ ਮੇਰੀ ਬੈਕ ਸਾਈਡ 'ਤੇ ਕਾਲੀ ਗਾਂ ਖੜ੍ਹੀ ਆ ਇਹ ਗੋਹਾ ਲੱਗਣੀ ਨਹੀਂ ਦਿੰਦੀ ਜਾਣੀ ਚਮੜੀ ਚਮੜੀ ਦਾ ਫਰਕ ਆ ਆਪੋ ਆਪਣਾ ਅਤੇ ਉਸ ਹਿਸਾਬ ਨਾਲ ਪਸ਼ੂ ਬਹਿੰਦੇ ਆ ਗੋਹੇ ਦੇ ਉੱਪਰ ਅਤੇ ਜਾਂ ਕਈ ਚਮੜੀ ਫੜਦੀ ਨਹੀਂ ਗੋਹੇ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਦਿਨ ਚਿਪਕਦਾ ਨਹੀਂ ਗੋਹਾ ਨਾਲ ਅਤੇ ਨਾਲ ਜਰਸੀ ਦੇਖ ਸਕਦੇ ਹਾਂ ਉਹਨੂੰ ਨਹੀਂ ਲੱਗਦਾ ਗੋਹਾ ਅਤੇ ਅੱਡੋ ਅੱਡੀ ਜੀ ਜਾਨਵਰਾਂ ਦੀ ਚਮੜੀ ਆ ਅਤੇ ਗੋਹਾ ਇਹਦੇ ਕਾਫੀ ਜੰਮਿਆ ਹੋਇਆ ਇਹਦੇ ਟਾਈਮ ਲੱਗਣਾ ਦੋ ਤਿੰਨ ਦਿਨਾਂ 'ਚ ਲਊਗਾ ਗੋਹਾ ਆਹ ਗਾਂ ਦੀ ਚਮੜੀ 'ਚ ਫਰਕ ਆ ਦੇਖ ਸਕਦੇ ਹਾਂ ਕਿਵੇਂ ਚਮਕਦੀ ਆ ਇਹ ਜਿਵੇਂ ਤੇਲ ਲਾਇਆ ਹੁੰਦਾ ਇਹਨੂੰ ਅਤੇ ਇਹਨੂੰ ਮਾੜਾ ਮੋਟਾ ਹੀ ਗੋਹਾ ਲੱਗਿਆ ਹੋਇਆ ਕਿਤੇ ਅਤੇ ਸਾਰੀਆਂ ਗਾਵਾਂ ਇਕੱਠੀਆਂ ਨਿਭਾਈਆਂ ਹੋਈਆਂ ਆਪਣੀਆਂ ਪਰ ਚਮੜੀ ਚਮੜੀ ਦਾ ਫਰਕ ਆ ਇਹਦੇ ਨਾਲ ਜਰਸੀ ਖੜੀ ਆ ਉਹਦਾ ਉਹਦੇ ਵੀ ਚਮੜੀ ਨੂੰ ਗੋਹਾ ਨਹੀਂ ਲੱਗਦਾ ਦੋ ਕੁ ਗਾਵਾਂ ਆਪਣੇ ਤਿੰਨ ਹੈਗੀਆਂ ਜਿਹਦੀਆਂ ਪਤਾ ਨਹੀਂ ਜਾਣ ਕੇ ਵਿੱਚ ਬਹਿੰਦੀਆਂ ਗੋਹੇ ਦੇ ਪਤਾ ਨਹੀਂ ਉਹਨਾਂ ਨੂੰ ਗੋਹਾ ਲੱਗਦਾ ਹੀ ਜ਼ਿਆਦਾ ਆ ਅਤੇ ਗੋਹਾ ਉਹਨਾਂ ਦੇ ਸਾਰੇ ਸੀਜ਼ਨ ਆ ਇੱਦਾਂ ਹੀ ਰਹਿਣਾ ਵਾ ਚਾਹੇ ਰੋਜ਼ ਨਵਾਈ ਚੱਲੀਏ ਪਰ ਬਹਿਣਾ ਗੋਹੇ ਦੇ ਉੱਪਰ ਹੀ ਆ ਉਹਨਾਂ ਨੇ ਅਤੇ ਇਹਨਾਂ ਦੇ ਪਾਣੀ ਵੀ ਘੱਟ ਲੱਗਦਾ ਜਿਹੜੀਆਂ ਗਾਵਾਂ ਸਾਫ਼ ਹੁੰਦੀਆਂ ਇਹਨਾਂ ਨੂੰ ਬਸ ਇੱਕ ਠੰਡਾ ਹੀ ਕਰਨਾ ਹੁੰਦਾ ਆਪਾਂ ਪ੍ਰੈਸ਼ਰ ਨਾਲ ਇਹ ਜਦੋਂ ਪਾਣੀ ਆਪਾਂ ਪ੍ਰੈਸ਼ਰ ਨਾਲ ਨਵਾਉਂਦੇ ਹਾਂ ਇਹ ਚਮੜੀ ਤੱਕ ਪਹੁੰਚ ਜਾਂਦਾ ਵਾ ਕਹਿਣ ਦਾ ਮਤਲਬ ਅਤੇ ਗਾਵਾਂ ਛੇਤੀ ਠੰਡੀਆਂ ਹੋ ਜਾਂਦੀਆਂ ਇਹਦੇ ਨਾਲ ਟੈਂਪਰੇਚਰ ਲੋਅ ਕਰ ਲੈਂਦੀਆਂ ਵਾ ਜਦੋਂ ਆਪਾਂ ਪ੍ਰੈਸ਼ਰ ਨਾਲ ਨਵਾਉਂਦੇ ਹਾਂ ਕਿਉਂਕਿ ਦੇਖ ਸਕਦੇ ਹਾਂ ਵਾਲਾਂ ਵਿੱਚ ਦੀ ਪਾਣੀ ਸਿੱਧਾ ਚਲਿਆ ਜਾਣਾ ਵਾ ਚਮੜੀ 'ਤੇ ਜਦੋਂ ਚਮੜੀ ਨਾਲ ਪਾਣੀ ਲੱਗਿਆ ਉਦੋਂ ਇਹਨੇ ਅਸਰ ਕਰਨਾ ਵਾ ਪੂਰਾ ਤਾਂ ਹੀ ਕਰਕੇ ਮੈਂ ਕਹਿੰਦਾ ਜਿਹੜੇ ਫੁਆਰੇ ਆਪਣੇ ਇਹ ਫੇਲ ਆ ਇਹ ਜਦੋਂ ਪਾਣੀ ਸਿੱਟਦੇ ਆ ਉੱਤੇ ਭਾਫ਼ ਬਣਾ ਕੇ ਅਤੇ ਇਹ ਪਾਣੀ ਹੌਲਾ ਹੋ ਜਾਂਦਾ ਅਤੇ ਉਹਦੇ ਕਾਰਨ ਜਦੋਂ ਵਾਲਾਂ 'ਤੇ ਲੱਗਦਾ ਪਾਣੀ ਤੌਂਕੇ ਬਣ ਬਣ ਕੇ ਤੁਸੀਂ ਗੌਰ ਕਰ ਲਿਓ ਤੌਂਕੇ ਬਣ ਬਣ ਕੇ ਸਿੱਧਾ ਫਰਸ਼ 'ਤੇ ਪਾਣੀ ਡਿੱਗੀ ਜਾਣਾ ਉਹਦਾ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਦੀ ਚਮੜੀ ਨੂੰ ਪਾਣੀ ਲੱਗਣਾ ਚਾਹੀਦਾ ਪੂਰਾ ਅਤੇ ਉਹ ਫਿਰ ਦੇਖਾਂਗੇ ਵੀ ਕਿਵੇਂ ਲੱਗਣਾ ਚਮੜੀ ਨੂੰ ਪਾਣੀ ਆਵਾਂ ਇੱਧਰ ਨਵਾਉਂਦੇ ਜਾਵਾਂਗੇ ਹੁਣ ਅਤੇ ਨਾਲ ਹੀ ਫਰਸ਼ ਧੋਂਦੇ ਜਾਣਾ ਵਾ ਅਤੇ ਦੋਨੇ ਕੰਮ ਇਕੱਠੇ ਕਰ ਦਿੰਦੇ ਆ ਦੇਖ ਸਕਦੇ ਆ ਪ੍ਰੈਸ਼ਰ ਪੂਰਾ ਵਾ ਕਿੱਦਾਂ ਥੱਲਿਓਂ ਪੱਟ ਰਿਹਾ ਗੋਹੇ ਨੂੰ ਅਤੇ ਅੱਧੇ ਟਾਈਮ 'ਚ ਕੰਮ ਹੋ ਜਾਂਦਾ ਵਾ ਸੁੰਬਰ ਨਾਲ ਵੀ ਗੋਹਾ ਰਹਿ ਜਾਂਦਾ ਵਾ ਅਤੇ ਮਿੰਟਾਂ ਦੇ ਨਾਲੋਂ ਪੂਰਾ ਕੱਢ ਦੇਣਾ ਗੋਹਾ ਅਤੇ ਮੂਹਰੇ ਮੂਹਰੇ ਗੋਹਾ ਤੁਰਿਆ ਜਾਣਾ ਫਰਸ਼ ਵੈਸੇ ਆਪਣਾ ਸਾਫ਼ ਆ ਪਹਿਲਾਂ ਵੀ ਅਤੇ ਜੇ ਆਪਾਂ ਝਾੜੂ ਲਾ ਕੇ ਕਰਦੇ ਹਾਂ ਅਤੇ ਫਿਰ ਇੱਦਾਂ ਹੀ ਸਾਫ਼ ਹੋ ਜਾਂਦਾ ਛੇਤੀ ਅਤੇ ਗੋਹਾ ਚੱਕਿਆ ਹੋਣਾ ਚਾਹੀਦਾ ਵਾ ਅਤੇ ਫਿਰ ਮੂਹਰੇ ਮੂਹਰੇ ਜਿਹੜੀ ਮੈਲ ਜੀ ਹੈ ਗੋਹੇ ਦੀ ਉਹਦਾ ਬਹਿੰਦੀ ਭੱਜ ਲੈਂਦੀ ਹੈ ਮੂਹਰੇ ਮੂਹਰੇ ਦੇਖ ਸਕਦੇ ਹਾਂ ਫਰਸ਼ ਕਿਵੇਂ ਨਵਾਂ ਨਵਾਂ ਨਿਕਲਿਆ ਥੱਲਿਓ ਇੱਟਾਂ ਦਿਸਣ ਲੱਗ ਗਈਆਂ ਵਾ ਅਤੇ ਇੱਦਾਂ ਫਰਸ਼ ਪੂਰਾ ਸਾਫ਼ ਚਾਹੀਦਾ ਵਾ ਇਹਨੇ 20 ਮਿੰਟਾਂ 'ਚ ਫਰਸ਼ ਨੇ ਪੂਰਾ ਸੁੱਕ ਜਾਣਾ ਵਾ ਫੇਰ ਅਤੇ ਨਾਲ ਦੀ ਨਾਲ ਗਾਵਾਂ ਨਵਾਈ ਜਾਣੀ ਇੱਧਰ ਹੁਣ ਦੂਰੀ ਵਾਰ ਅਤੇ ਨਾਲ ਦੀ ਨਾਲ ਹੀ ਫਰਸ਼ ਸਾਫ਼ ਕਰੀ ਜਾਣਾ ਵਾ ਦੋਨੇ ਕੰਮ ਇਕੱਠੇ ਕਰੀ ਜਾਣੇ ਆਪਾਂ ਅਤੇ ਮੈਟਾਂ ਦੇ ਜਿਹੜੇ ਜੋੜ ਆ ਸਾਰੇ 'ਚੋਂ ਗੋਹਾ ਨਿਕਲ ਜਾਣਾ ਵਾ ਪੂਰੇ ਪ੍ਰੈਸ਼ਰ ਨਾਲ ਸਾਰਿਆਂ ਦੀ ਪ੍ਰੋਬਲਮ ਇਹੀ ਆਉਂਦੀ ਆ ਕਹਿੰਦੇ ਮੱਖੀਆਂ ਜ਼ਿਆਦਾ ਪਤਾ ਨਹੀਂ ਆਪਣੇ ਕੀ ਚੱਕਰ ਆਪਣੇ ਮੱਖੀਆਂ ਤੰਗ ਨਹੀਂ ਕਰਦੀਆਂ ਪਿਛਲੇ ਸਾਲ ਸੀਗੀਆਂ ਪਰ ਉਦੋਂ ਪਹਿਲਾਂ ਵੀ ਨਹੀਂ ਹੁੰਦੀਆਂ ਸੀਗੀਆਂ ਅਤੇ ਪਿਛਲੇ ਸਾਲ ਸਮਝ ਨਹੀਂ ਲੱਗੀ ਵੀ ਮੱਖੀਆਂ ਆਪਣੇ ਕਿਵੇਂ ਆਈਆਂ ਅਤੇ ਕਾਫੀ ਮੈਂ ਦੇਖਿਆ ਉਹਦੇ ਬਾਰੇ ਵੀ ਕੁਛ ਪਤਾ ਨਹੀਂ ਲੱਗਿਆ ਕੋਈ ਸਮਝ ਨਹੀਂ ਲੱਗੀ ਵੀ ਕੀ ਕਾਰਨ ਸੀ ਜਦੋਂ ਧਾਰਾਂ ਕੱਢਣੀਆਂ ਅਤੇ ਮੱਖੀਆਂ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ ਅਤੇ ਉਦੋਂ ਪਹਿਲਾਂ ਨਹੀਂ ਹੋਈਆਂ ਸੀ ਇਸ ਵਾਰ ਵੀ ਹੈ ਨਹੀਂ ਗੀਆਂ ਅਤੇ ਪਿਛਲੇ ਸਾਲ ਪਤਾ ਨਹੀਂ ਕੀ ਚੱਕਰ ਸੀਗਾ ਅਤੇ ਜਦੋਂ ਮਸ਼ੀਨ ਲਾਉਣੀ ਇਹਨਾਂ ਨੇ ਟੱਪਣ ਲੱਗ ਜਾਣਾ ਬਸ ਅਸੀਂ ਖੜਦੀਆਂ ਹੁੰਦੀਆਂ ਸੀ ਧੱਕੇ ਧੁੱਕੇ ਜੇ ਨਾਲ ਅਤੇ 20 ਕੁ ਦਿਨ ਪੂਰੀਆਂ ਤੰਗ ਹੋਈਆਂ ਪਰ ਇਸ ਵਾਰ ਕੋਈ ਪ੍ਰੋਬਲਮ ਨਹੀਂ ਉਦੋਂ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀਗੀ ਅਤੇ ਫਰਸ਼ ਹੋ ਚੱਲਿਆ ਸਾਫ਼ ਤਕਰੀਬਨ ਨੇੜ ਹੀ ਆ ਕੰਮ ਆਪਣਾ ਅਤੇ 20 ਕੁ ਮਿੰਟਾਂ ਬਾਅਦ ਫਰਸ਼ ਨੇ ਸੁੱਕ ਜਾਣਾ ਪੂਰਾ ਅਤੇ ਉਦੋਂ ਬਾਅਦ ਫਿਰ ਲਾਉਣੀ ਆਪਾਂ ਚਵਾਈ ਬਾਕੀ ਦੇਖ ਸਕਦੇ ਹਾਂ ਵੀ ਜਦੋਂ ਆਪਾਂ ਪ੍ਰੈਸ਼ਰ ਨਾਲ ਨਵਾਉਂਦੇ ਹਾਂ ਗਾਵਾਂ ਨੂੰ ਇਹਨਾਂ ਦੇ ਪੈਰਾਂ ਵਿੱਚ ਜਿਹੜਾ ਗੋਹਾ ਗਾ ਫਸਿਆ ਹੁੰਦਾ ਪੂਰਾ ਨਿਕਲ ਜਾਂਦਾ ਵਾ ਕੋਈ ਪੈਰ ਚੱਕਣ ਦੀ ਲੋੜ ਨਹੀਂ ਅਤੇ ਜਿਹੜੀ ਬੈਲਡ ਹੁੰਦੀ ਆ ਦੋਨੇ ਖੁਰਾਂ ਦੇ ਵਿਚਾਲੇ ਅਤੇ ਉਹ 'ਚ ਪਾਣੀ ਮਾਰ ਦਿਓ ਪੂਰਾ ਸਾਫ਼ ਹੋ ਜਾਣਾ ਖੁਰਾਂ ਨੇ ਅਤੇ ਜਾਣੀ ਇਹਦੇ ਨਾਲ ਵਾਲਾ ਜਾਨਵਰ ਦੇ ਵਾਲਾ ਨੇੜੇ ਉੱਪਰ ਥੱਲੇ ਹੋਣ ਦੀ ਲੋੜ ਨੀਗੀ ਹੈਗੀ ਅਤੇ ਪਸ਼ੂ ਉੱਦਾਂ ਹੀ ਲੱਗ ਜਾਂਦੇ ਜਿੱਦਾਂ ਆਪਾਂ ਲਾਉਂਦੇ ਹਾਂ ਬਥੇਰੇ ਸਿਆਣੇ ਹੁੰਦੇ ਆ ਜਾਨਵਰ ਜਿੰਨੇ ਆਪਾਂ ਇਹਨਾਂ ਨੂੰ ਸਮਝਦੇ ਹਾਂ ਉਦੋਂ ਵੱਧ ਇਹ ਆਪਾਂ ਨੂੰ ਸਮਝਦੇ ਆ ਕੰਮ ਹੋ ਗਿਆ ਖਤਮ ਅਤੇ ਹੁਣ ਚੋਵਾਂਗੇ ਧਾਰਾਂ ਫਿਰ ਅਤੇ ਹੌਲੀ ਹੌਲੀ ਰੋਜ਼ ਨਵਾਇਆ ਕਰਾਂਗੇ ਗਾਵਾਂ ਨੂੰ ਅਤੇ ਗੋਹਾ ਜਿਹਾ ਲੈ ਜਾਣਾ ਇਹਨਾਂ ਦਾ ਕੋਈ ਚੱਕਰ ਨਹੀਂ ਗਾ ਹੈਗਾ
आ गए सी खेत तारा कढ़े आए सीगे ते इधर अपने रौनी चलती आ जिस च प्याज लाए हुए सी अपने ते जनरेटर चलता वा ते लेजर करा लाता सी इस परसों लगे सी लेजर करा लाउण अद्धा क लग्या सी जानू नेरी आ गई फिर कम रुक गया सीगा ते फिर अज कम चल पिया सीगा सुबह लाते सी 10 बजे करा ते उदू बाद फिर बट्टा पा के चलाता पानी ते उधर बाजरे नू भी चलता वा पानी ते बाजरे नू बाढ़ लाई नहीं सी आपां क्योंकि दिन घट हुए सीगे यूरिया पाए नू क्योंकि 15 दिन लंघ जाने चाहिए यूरिया पाए तो दिन घट हुए सी अजे फिर बाढ़ की नहीं सी आपां शुरू ते हुण परसों तो शुरू करांगे ते इह च लाउणा आपां झोना हुण ते इह च लाउणी सी मक्की पहलां तां ते विचार बदलती सी मैं कहा भी जे झोना कामयाब हो गया ये मोथा माथा ना होया कहिंदे आ भी स्प्रे वधिया आउंदी आ ते जे कामयाब हो गया तो झोना रख लांगे ते नहीं फिर मक्की दी ऑप्शन तो हैगी अपने कोल जुलाई च आपां पकावी मक्की लाउने हुंने अगे 9908 ते नहीं फिर वो तो अपने कोल ऑप्शन हैगी हैगी आ ते ट्रायल करके देखना ये ते जे कामयाब हो गया क्योंकि कीते तो ही पता लगता वा जिन्ना टाइम आप ना करिए फिर पता नहीं लगता कई सुनिए गल्लां ते ते बाकी परसों नू पौना चार आपां ते फिर परसों तो कम बिजी हो जाणा थोड़ा जिहा होर 2-2.5 दिन लगणगे ते कम तो वैसे 5 किले थोड़े ही आ पर वो तैयारी बयारी फिर जो घट हों फिर खिच थोड़ी जी घट करते हैं आप जो ज़्यादा किले होंगे फिर थोड़ा जहा ज़्यादा खिच के कम करते हैं तो कोशिश तो हैगी है भी कम 2 दिन नेड़ हो जाना चाहिए तो बाकी कम चले तो पता लगू बाकी मौसम का नहीं पता भी किदा वा खेत तो थोड़ा जहा नरमा हजे बाकी हूँ गया तो पता लगेगा भी किदा वा चलता कम तो अज की वीडियो किदा लगी लाइक कमेंट शेयर जरूर करना चैनल सबसक्राइब नहीं किया चैनल में सबसक्राइब तो बैल आइकन वाला बटन दबना नहीं भुलना ताकि होर भी नवी नवी वीडियो मिलदियाँ रहन ओके धन्यवाद सारे का मिलद नवी वीडियो लैके।